ਨਮਸਕਾਰ ਦੋਸਤੋ, YouTube ਦੇ ਇਸ ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਲੈ ਕੇ ਆਇਆ ਤੁਹਾਡੇ ਲਈ ਨੋਟੀਫਿਕੇਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਐਂਡ ਚੰਡੀਗੜ੍ਹ ਵੱਲੋਂ ਇਹ ਨੋਟੀਫਿਕੇਸ਼ਨ ਆਇਆ ਹੈ। ਇਟ ਇਜ਼ ਦ ਇਨਫੋਰਮੇਸ਼ਨ ਫॉर ਆਲ ਕੰਸਰਨ ਕੈਂਡੀਡੇਟ ਹੂ ਹੈਵ ਬੀਨ ਸ਼ਾਰਟਲਿਸਟਡ ਫॉर ਕੰਪਿਊਟਰ ਪ੍ਰੋਫੀਐਂਸੀ ਟੈਸਟ ਫॉर ਦ ਪੋਸਟ ਆਫ ਕਲਰਕ ਇਨ subordinate court of Punjab, Haryana and Chandigarh. The computer proficiency test will be held tentatively for 4th February 2023 and 5th of February 2023। ਜਿਹੜੇ ਵਿਅਕਤੀ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਬੋਰਡੀਨੇਟ ਕੋਰਟਸ ਦੇ ਵਿੱਚ ਜੋ ਕਲਰਕ ਦਾ ਟੈਸਟ ਹੋਇਆ ਸੀ, ਉਸ ਦੇ ਵਿੱਚ ਜਿਹੜੇ ਵਿਅਕਤੀ ਸ਼ਾਰਟ ਲਿਸਟ ਹੋਏ ਨੇ ਕੰਪਿਊਟਰ ਟੈਸਟ ਦੇ ਲਈ, ਉਹਨਾਂ ਦੇ ਲਈ ਜਿਹੜੀ ਡੇਟ ਹੈ ਉਹ ਅਨਾਉਂਸ ਕੀਤੀ ਗਈ ਹੈ 4 ਅਤੇ 5 ਫਰਵਰੀ। ਐਡਮਿਟ ਕਾਰਡਸ ਇੰਡੀਕੇਟਿੰਗ ਦਾ ਡੇਟ, ਐਡਮਿਟ ਕਾਰਡਸ ਨੇ ਜਿਹੜੇ ਉਹ 24/1/2023 ਨੂੰ ਆਫੀਸ਼ੀਅਲ ਵੈਬਸਾਈਟ ਦੇ ਉੱਪਰ ਅਪਲੋਡ ਕਰ ਦਿੱਤੇ ਜਾਣਗੇ, ਜਿਸ ਦੇ ਵਿੱਚ ਤੁਹਾਡਾ ਪੇਪਰ ਕਦੋਂ ਹੈ, ਕਿਸ ਬੈਚ ਦੇ ਵਿੱਚ ਹੈ, ਕਿਸ ਜਗ੍ਹਾ ਦੇ ਉੱਪਰ ਹੈ ਅਤੇ ਕਿਸ ਸਮੇਂ ਦੇ ਉੱਪਰ ਹੈ, ਇਹ ਸਾਰਾ ਘੋਸ਼ਿਤ ਕੀਤਾ ਜਾਏਗਾ। ਕੰਪਿਊਟਰ ਟੈਸਟ ਦੇ ਵਿੱਚੋਂ ਜਿਹੜੇ ਵਿਅਕਤੀ ਕੁਆਲੀਫਾਈ ਹੋਣਗੇ, ਉਹ ਵਿਅਕਤੀਆਂ ਦੀ ਮੈਰਿਟ ਲਿਸਟ ਦੇ ਅਨੁਸਾਰ ਹੀ ਜਿਹੜੇ ਉਹਨਾਂ ਦਾ ਰੈਂਕ ਹੈ ਉਹ ਬਣਾਇਆ ਜਾਵੇਗਾ। ਤਾਂ ਇਹ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਤੁਸੀਂ SSC ਦੀ ਵੈਬਸਾਈਟ ਦੇ ਉੱਪਰ ਜਾ ਕੇ ਵੀ ਚੈੱਕ ਕਰ ਸਕਦੇ ਹੋ। ਇਹ ਜਿਹੜੀ ਨੋਟੀਫਿਕੇਸ਼ਨ ਹੈ, ਇਹ ਜਿਹੜਾ ਨੋਟੀਫਿਕੇਸ਼ਨ ਆਇਆ ਹੈ 4/1/2023 ਨੂੰ, ਮਤਲਬ ਕਿ ਅੱਜ ਹੀ ਆਇਆ ਹੈ। ਤੁਸੀਂ ਇਸ ਨੂੰ ਇਸ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ ਜਾਂ SSC ਦੀ ਵੈਬਸਾਈਟ ਦੇ ਉੱਪਰ ਜਾ ਕੇ ਵੀ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਧੰਨਵਾਦ।